ਸਤਿ ਸ੍ਰੀ ਅਕਾਲ ਜੀ। ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅੱਜ ਸ਼ੇਖ ਸਾਦੀ ਲਿਖਦੇ ਨੇ ਕਿ ਇੱਕ ਬਾਦਸ਼ਾਹ ਦਾ ਇੱਕ ਮੁੰਡਾ ਜੋ ਕਮਜ਼ੋਰ ਅਤੇ ਮਧਰੇ ਕੱਦ ਦਾ ਸੀ, ਜਦ ਕਿ ਦੂਸਰੇ ਭਰਾ ਬਹੁਤ ਹੀ ਲੰਬੇ ਅਤੇ ਸੁੰਦਰ ਸਨ। ਇੱਕ ਦਿਨ ਪਿਓ ਕੁਝ ਘਿਰਣਾ ਜਿਹੀ ਨਾਲ ਉਸ ਵੱਲ ਵੇਖ ਰਿਹਾ ਸੀ। ਮੁੰਡੇ ਨੇ ਅਕਲ ਵਰਤ ਕੇ ਕਿਹਾ ਕਿ ਪਿਤਾ ਜੀ, ਛੋਟੇ ਕੱਦ ਵਾਲਾ ਸਿਆਣਾ ਬੰਦਾ ਲੰਬੇ ਕੱਦ ਵਾਲੇ ਮੂਰਖ ਨਾਲੋਂ ਚੰਗਾ ਹੁੰਦਾ ਹੈ। ਕੀ ਇਹ ਨਿਰਣਾ ਠੀਕ ਨਹੀਂ ਕਿ ਜਿਹੜੀ ਚੀਜ਼ ਕੱਦ ਦੀ ਮਧਰੀ ਹੋਵੇ ਉਸ ਦਾ ਮੁੱਲ ਵੱਧ ਹੋਵੇ? ਜਿਵੇਂ ਕਿ ਬੱਕਰੀ ਸਾਫ ਸੁਥਰੀ ਅਤੇ ਨਿਜਮਕ ਹੈ, ਪਰ ਹਾਥੀ ਮੁਰਦਾਰ ਹੁੰਦਾ ਹੈ। ਧਰਤੀ ਉੱਤੇ ਕੋਹਤੂਰ ਬਹੁਤ ਛੋਟਾ ਹੈ, ਪਰ ਰੱਬ ਦੀਆਂ ਨਜ਼ਰਾਂ ਵਿੱਚ ਉਸ ਦੀ ਕਦਰ ਬਹੁਤ ਜ਼ਿਆਦਾ ਹੈ। ਫਿਰ ਉਸਨੇ ਇੱਕ ਹੋਰ ਉਦਾਹਰਨ ਦਿੱਤੀ ਕਿ ਜੇਕਰ ਅਰਬੀ ਘੋੜਾ ਲਿੱਸਾ ਹੋ ਜਾਵੇ, ਫਿਰ ਵੀ ਉਹ ਤਬੇਲੇ ਦੇ ਘੋੜੇ ਨਾਲੋਂ ਚੰਗਾ ਹੁੰਦਾ ਹੈ। ਇਹ ਸੁਣ ਕੇ ਪਿਤਾ ਹੱਸਿਆ ਤੇ ਇਹ ਗੱਲ ਅਮੀਰ ਵਜ਼ੀਰਾਂ ਨੂੰ ਵੀ ਜਚੀ ਤੇ ਉਸਦੇ ਭਰਾਵਾਂ ਨੂੰ ਕਾਫੀ ਅਫਸੋਸ ਹੋਇਆ। ਜਦ ਤੱਕ ਕੋਈ ਬੰਦਾ ਮੂੰਹੋਂ ਨਹੀਂ ਬੋਲਦਾ, ਉਸਦੇ ਔਗਣ ਲੁਕੇ ਰਹਿੰਦੇ ਹਨ। ਇਹ ਮਤ ਸੋਚ ਕੇ ਜੰਗਲ ਖਾਲੀ ਹੈ, ਹੋ ਸਕਦਾ ਹੈ ਕੋਈ ਚੀਤਾ ਇੱਥੇ ਸੁੱਤਾ ਪਿਆ ਹੋਵੇ। ਸ਼ੇਖ ਸਾਦੀ ਕਹਿੰਦੇ ਨੇ ਕਿ ਥੋੜ੍ਹੇ ਹੀ ਦਿਨਾਂ ਦੇ ਵਿੱਚ ਕਿਸੇ ਨੇ ਬਾਦਸ਼ਾਹ ਦੇ ਉੱਪਰ ਹਮਲਾ ਕਰ ਦਿੱਤਾ। ਜਦੋਂ ਦੋਹਾਂ ਧਿਰਾਂ ਦੀਆਂ ਫੌਜਾਂ ਲੜਨ ਲਈ ਆਮੋ ਸਾਹਮਣੇ ਹੋਈਆਂ ਤਾਂ ਸਭ ਤੋਂ ਪਹਿਲਾਂ ਰਣ ਖੇਤਰ ਵਿੱਚ ਆਉਣ ਵਾਲਾ ਮਧਰਾ ਮੁੰਡਾ ਸੀ। ਉਸਨੇ ਕਿਹਾ ਸੀ, ਲੜਾਈ ਵਾਲੇ ਦਿਨ ਤੂੰ ਮੇਰੀ ਪਿੱਠ ਵੇਖੀ, ਮੈਂ ਉਹ ਨਹੀਂ। ਮੈਂ ਤਾਂ ਉਹ ਸੂਰਮਾ ਹਾਂ ਜਿਸ ਦਾ ਸਿਰ ਤੇ ਲਹੂ ਤੂੰ ਮਿੱਟੀ ਵਿੱਚ ਵੇਖੇਂਗਾ, ਕਿਉਂਕਿ ਜੋ ਲੜਨ ਲਈ ਆਉਂਦਾ ਹੈ ਉਹ ਆਪਣੇ ਲਹੂ ਨਾਲ ਖੇਡਦਾ ਹੈ, ਅਤੇ ਜੋ ਮੈਦਾਨ ਵਿੱਚੋਂ ਭੱਜ ਜਾਂਦਾ ਹੈ ਉਹ ਫੌਜ ਮਰਵਾ ਦਿੰਦਾ ਹੈ। ਇਹ ਕਹਿ ਕੇ ਉਹ ਵੈਰੀ ਤੇ ਟੁੱਟ ਪਿਆ ਅਤੇ ਵੈਰੀ ਦੇ ਕੁਝ ਤਕੜੇ ਸਿਪਾਹੀਆਂ ਨੂੰ ਮਾਰ ਮੁਕਾਇਆ। ਜਦੋਂ ਪਿਤਾ ਪਾਸ ਪਰਤਿਆ ਤਾਂ ਸਤਿਕਾਰ ਸਹਿਤ ਕਿਹਾ, ਪਿਤਾ ਜੀ, ਤੁਹਾਨੂੰ ਸਰੀਰ ਵਜੋਂ ਮੈਂ ਕਮਜ਼ੋਰ ਲੱਗਿਆ, ਤੁਸੀਂ ਮੇਰੇ ਗੁਣਾਂ ਵੱਲ ਨਹੀਂ ਵੇਖਿਆ। ਲੜਾਈ ਵਿੱਚ ਪਤਲਾ ਘੋੜਾ ਹੀ ਕੰਮ ਦਿੰਦਾ, ਮੋਟਾ ਬੈਲ ਕਿਸੇ ਕੰਮ ਨਹੀਂ ਆਉਂਦਾ। ਸ਼ੇਖ ਸਾਦੀ ਲਿਖਦੇ ਨੇ ਕਿ ਵੈਰੀ ਕੋਲ ਅਣਗਿਣਤ ਫੌਜ ਸੀ, ਪਰ ਉਸਦੇ ਇੱਕ ਭਾਗ ਨੇ ਭੱਜਣ ਦੀ ਵਿਉਂਤ ਬਣਾ ਲਈ। ਤਾਂ ਇਹ ਸਭ ਦੇਖ ਕੇ ਬਾਦਸ਼ਾਹ ਦੇ ਮੁੰਡੇ ਨੇ ਆਪਣੀ ਫੌਜ ਨੂੰ ਲਲਕਾਰਿਆ, ਜਵਾਨੋ ਹਿੰਮਤ ਕਰੋ, ਜਨਾਨੀਆਂ ਨਾ ਬਣੋ। ਇਹ ਸੁਣ ਕੇ ਫੌਜ ਦਾ ਹੌਸਲਾ ਵੱਧ ਗਿਆ ਅਤੇ ਇਕਮੁੱਠ ਹੋ ਕੇ ਜ਼ੋਰਦਾਰ ਹਮਲਾ ਕਰ ਦਿੱਤਾ ਅਤੇ ਉਸੇ ਦਿਨ ਹੀ ਜਿੱਤ ਪ੍ਰਾਪਤ ਕਰ ਲਈ। ਬਾਦਸ਼ਾਹ ਨੇ ਉਸ ਨੂੰ ਪਿਆਰ ਨਾਲ ਛਾਤੀ ਨਾਲ ਲਾਇਆ, ਪਰ ਇਹ ਸਭ ਦੇਖ ਕੇ ਉਸ ਦੇ ਭਾਈ ਉਸ ਨਾਲ ਈਰਖਾ ਕਰਨ ਲੱਗ ਪਏ। ਉਹਨਾਂ ਨੇ ਉਸ ਦੀ ਰੋਟੀ ਵਿੱਚ ਜ਼ਹਿਰ ਮਿਲਾ ਦਿੱਤਾ, ਜਿਸ ਨੂੰ ਚੁਬਾਰੇ ਵਿੱਚੋਂ ਭੈਣ ਨੇ ਵੇਖ ਲਿਆ ਅਤੇ ਟਾਕੀ ਖੜਕਾ ਕੇ ਇਸ਼ਾਰਾ ਕਰ ਦਿੱਤਾ। ਖੜਕਾ ਸੁਣ ਕੇ ਮੁੰਡਾ ਸਮਝ ਗਿਆ ਅਤੇ ਉਸਨੇ ਭੋਜਨ ਖਾਣ ਤੋਂ ਨਾ ਕਰ ਦਿੱਤੀ। ਸ਼ੇਖ ਸਾਦੀ ਲਿਖਦੇ ਨੇ ਕਿ ਇਹ ਗੱਲ ਬਹੁਤ ਔਖੀ ਹੈ ਕਿ ਗੁਣੀ ਅਤੇ ਇਮਾਨਦਾਰ ਲੋਕ ਮਰ ਜਾਣ, ਪਰ ਉਹਨਾਂ ਦੀ ਜਗ੍ਹਾ ਤੇ ਨਖੱਟੂ ਅਤੇ ਬੇਈਮਾਨ ਲੋਕ ਜਿੰਦਾ ਰਹਿਣ। ਅੱਗੇ ਹੁਮਾ ਨਾਮ ਦੇ ਪੰਛੀ ਦੀ ਉਦਾਹਰਨ ਦਿੰਦੇ ਲਿਖਦੇ ਹਨ ਕਿ ਜੇਕਰ ਸੰਸਾਰ ਵਿੱਚ ਹੁਮਾ ਦਾ ਨਾਮ ਨਿਸ਼ਾਨ ਵੀ ਨਾ ਰਹੇ ਤਾਂ ਫੇਰ ਵੀ ਕੋਈ ਵਿਅਕਤੀ ਉੱਲੂ ਦੀ ਛਾਂ ਹੇਠ ਨਹੀਂ ਆਉਂਦਾ। ਜਦੋਂ ਪਿਤਾ ਤੱਕ ਇਹ ਗੱਲ ਪੁੱਜੀ ਤਾਂ ਉਸਨੇ ਉਸਦੇ ਭਰਾਵਾਂ ਨੂੰ ਬੁਲਾ ਕੇ ਸਖਤ ਸਜ਼ਾ ਦਿੱਤੀ ਅਤੇ ਇਸ ਤੋਂ ਬਾਅਦ ਆਪਣੇ ਵੱਖ-ਵੱਖ ਪ੍ਰਾਂਤ ਅਤੇ ਸ਼ਹਿਰ ਉਹਨਾਂ ਨੂੰ ਵੰਡ ਕੇ ਦੇ ਦਿੱਤੇ। ਝਗੜਾ ਮੁੱਕ ਗਿਆ। ਸ਼ੇਖ ਸਾਦੀ ਲਿਖਦੇ ਨੇ ਕਿ 10 ਦਰਵੇਸ਼ ਇੱਕ ਕੰਬਲ ਵਿੱਚ ਸੌਂ ਸਕਦੇ ਹਨ, ਪਰ 2 ਬਾਦਸ਼ਾਹ ਇੱਕ ਸ਼ਹਿਰ ਵਿੱਚ ਨਹੀਂ ਰਹਿ ਸਕਦੇ। ਅੱਗੇ ਲਿਖਦੇ ਹਨ ਕਿ ਇੱਕ ਰੋਟੀ ਜੇ ਕਿਸੇ ਧਰਮੀ ਵਿਅਕਤੀ ਨੂੰ ਦਿੱਤੀ ਜਾਵੇ ਤਾਂ ਉਹ ਅੱਧੀ ਖਾ ਕੇ ਅੱਧੀ ਕਿਸੇ ਦਰਵੇਸ਼ ਨੂੰ ਦੇ ਦੇਵੇਗਾ, ਪਰ ਜੇਕਰ ਇੱਕ ਬਾਦਸ਼ਾਹ ਇੱਕ ਦੇਸ਼ ਜਿੱਤ ਲਵੇ ਤਾਂ ਉਹ ਦੂਜੇ ਦੇਸ਼ ਨੂੰ ਜਿੱਤਣ ਦੀ ਚਿੰਤਾ ਵਿੱਚ ਫਸ ਜਾਏਗਾ। ਇਸ ਚੈਪਟਰ ਵਿੱਚ ਵੀ ਸ਼ੇਖ ਸਾਦੀ ਉਹਨਾਂ ਨੇ ਬਹੁਤ ਸੋਹਣਾ ਸੰਦੇਸ਼ ਦਿੱਤਾ ਹੈ ਜੀ। ਆਸ ਕਰਦਾ ਹਾਂ ਕਿ ਤੁਹਾਨੂੰ ਪਸੰਦ ਆਵੇਗਾ। ਅਗਲੀ ਵੀਡੀਓ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗਾ। ਸਤਿ ਸ੍ਰੀ ਅਕਾਲ ਜੀ।